लिया दे, अज मैं सारे मसले हल कर देने हैं, देखी जाए तू। मैं मैनू तो कोई समझ नहीं आउंदी वी करन की लगे हो तुसी। देखी जाए काजू बदाम नारियल दे विच पा के सौगी पा के ए की चीज बनाउन लगे हो। तू बस चुप कर जा, तू मैनू कर लैन दे। जे सारयां दे मसले ना हल होए तो मेरा तू ना वटा दी। बहुत दिन हो गया क्या पिया सी, मैं अज मैं सारे मसले हल कर देने, देखी तो जाई तू। चल जेड़ा भी कुछ करना छेती छेती कर लो, एवं कोई आ ना जावे कोई की आखूगा। कोई मर्जी आ जे, मैं बहुत दिनों तक क्या पिया सी, मैं अज सारे मसले हल कर देने हैं। चल वधिया मसले हल कर दोगे, पर मैं तो समझ तो बाहर है कि दोस्तों अज थोड़े बजुर्गों के भैणां के माता के जिन्हां के गोडे दुखदे आ मैं उन्होंने पक्के हल कर देने हैं, क्योंकि सानू दस के गया से एक योगी, योगी दस के गया से एक नुक्ता, वो नुक्ता मेरी नानी ने अपनाया जिदे तो जमा तुरिया नहीं जाता सी, ते अज मेरी नानी वधी आपदी जिंदगी दे विच तुर रही है। ते कदी दोस्त तुसी ये गल देख नोट की होगी भी योगी ने कदी हाथ दे विच सोटी नहीं फड़ी, वो जिहड़ा नुक्ता अपनाउंदे आ वो नुक्ता मैं तुहानू दसदा भी नुक्ता किहड़ा अपनाउंदे आ। वह नुकता लैन वास्ते तुसी एक नारियल लैना है, पानी वाला नारियल, तो वीडियो शेयर कर दिओ जरूर, क्योंकि ये वीडियो थोड़े काम दे विच बहुत आनी है, क्योंकि तुसी भी सोच रहे होंगे यार गोडिया तो तुरिया नहीं जाता, गोडे बदलाइए या लाल कपड़ा देख के कोई टूणा टाणा ना समझ लियो, सारी वीडियो देखियो भी मैं करता की है। पानी वाला नारियल लै लेना दोस्तों, पानी वाले नारियल नूं तुसी किसी भी चीज नाल आरे नाल जा किसी भी चीज नाल इत्थों कट लेना है। पानी वाला आपां नारियल लै लिया ते इहदे विच्चों जिहड़ी आ गिरी आ इहनूं तुसीं उन्ना कु तोड़ना है जिहदे विच तुसीं इहदे विच कोई पेस्ट पा सको। पेस्ट किहड़ी किहड़ी चीज दा पाउणा देखो, आपां इह 'च सराख कर लिया, लैणा तुसीं पानी वाला नारियल ही आ। इहदे विच आपां इहदे वास्ते आपां थोड़ी जिही सौगी लवांगे, थोड़े जे लौंग लवेंगे, थोड़े एक आप काजू, तो थोड़े जे बादाम, तो थोड़ी जी मात्रा च कलौंजी लवेंगे, तो थोड़ी जी आप लोहा पसम लैनी है, थोड़ा पंसारी तो मिल जूगी। इन्हां सारियां चीज़ां दा तुसी पेस्ट बना के घोल बना के एक गल नोट करनी है, नारियल दे विच्चों जिहड़ा पानी है वह डुल्लन नहीं देना, तुसी इस हिसाब नाल इहनूं नारियल नूं कट्टना है। एक चीज़ दा ना भी एक हिसाब का टूना ही हो गया, भी टूना ही कर रहे हैं आपां, तो इहदा यूज किवें करना है, इहदी वरतों किवें करनी, वो वीडियो के लास्ट तुहानूं पता लगेगा। ये सारिया चीज़ां का पेस्ट बनाउणा है दोस्तों, भी इहदे 'च जिहड़ा सराख करना है वो मतलब किवें दा करना, भी सराख वापस बंद हो जाए। आ देखो इहदे 'च सराख मैं कर लग्गिया, देखो भी थोड़ा जिहा सराख करना, बस एडा कु सराख जो सारा आप मटीरियल पा देंगे उन्होंने हवा नहीं लगनी चाहिए अपने मटीरियल नूं, भी इस हिसाब का सराख तुसीं करना है। तो नुकता जिहड़ा सानू योगी दस्सिया, जिहड़े हरिद्वार तो योगी आउंदे उन्होंने दस्सिया, ते आ देखो तुसीं एडा सराख करना है। अरे तुसीं 20-20 ग्राम चीज़ां लैनियां सारियां, काजू बादाम हरेक चीज़ 20-20 ग्राम लैनी है। मतलब कि ये विच पाउणा है पानी वाला नारियल लिया दोस्तों, मैं तुहानूं पहलों दसदा यह चाहे तुसीं एवें पाओ ते चाहे किसी भी चीज़ नाल तुसीं हौली हौली करके विच पाउणा पाऊगा तुहानूं। दोस्तों इहदे विच आपां सारा मिश्रण पा लिया, इहदे विच आपां लास्ट दे विच थोड़ी जी दालचीनी पावांगे ऐं करके, इह भी 5 कु ग्राम पाउणी है। तो बाकी मैं नुकता जिहड़ा थले कमेंट बॉक्स के लिख भी दूंगा तुसीं किवें किवें तैयार करना है। इस तों बाद आ देखो तुसीं पानी पूनी विच नारियल का पानी पूनी विच ही सारा। दोस्तों जे तुसीं लौंग का तो इलाची का अर्क घरे कढ सकते हो तो ठीक, नहीं तो मैडिकल के विचों मां नारायण एक डाबर का ऑयल आउंदा है इलाची का तो लौंग का अर्क हुंदा है, ये अर्क भी आपां इहदे विच पावांगे जिदां आपां नूं जोगियां ने दस्सिया सीगा ते मेरी नानी ने ये बनाया सीगा नुकता। ये सारी शीशी तुसी पा देनी 10 ग्राम की शीशी है, तो ये शीशी पाउन तो बाद
ਤੁਸੀਂ ਜਿਹੜਾ ਇਹਨੂੰ ਆ ਜਿਹੜਾ ਸਰਾਖ ਆ ਇਹਨੂੰ ਆਟੇ ਨਾਲ ਬੰਦ ਕਰ ਦੇਣਾ। ਦੇਖੋ ਤੁਸੀਂ ਮੈਂ ਕਿਵੇਂ ਕਰ ਰਿਹਾ ਆਟੇ ਨਾਲ ਬੰਦ। ਪੱਕਾ ਲਾਜ ਦੋਸਤੋ, ਮੈਂ ਤਾਂ ਸੋਚ ਕੇ ਹੈਰਾਨ ਆ। ਅਸੀਂ ਤਾਂ ਉਹਨਾਂ ਦੇ ਗੋਡੇ ਪਾਉਣ ਬਾਰੇ ਸੋਚ ਰਹੇ ਸੀ ਤੇ ਪਰ ਸਾਡਾ ਮਤਲਬ ਕਿ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ। ਇਹਨੂੰ ਤੁਸੀਂ ਕੋਈ ਵੀ ਕੱਪੜਾ ਲੈ ਸਕਦੇ ਹੋ। ਸਾਡੇ ਘਰੇ ਲਾਲ ਕੱਪੜਾ ਪਿਆ ਸੀ, ਕੋਈ ਵੀ ਕੱਪੜਾ ਤੁਸੀਂ ਲੈ ਸਕਦੇ ਹੋ, ਲਾਲ ਹੋਵੇ ਕਾਲਾ ਹੋਵੇ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਫੋਲਡ ਕਰ ਲੈਣਾ ਵੀ ਇਹਦੇ ਵਿੱਚ ਕੋਈ ਚੀਜ਼ ਉਹਦਾ ਪਰਾਂ ਕੋਈ ਵੜੇ ਨਾ। ਆਪਣੇ ਘਰ ਦੇ ਵਿੱਚ ਜਾਂ ਤਾਂ ਮਿੱਟੀ ਦੇ ਵਿੱਚ ਨੱਪ ਸਕਦੇ ਹੋ ਜਿੱਥੇ ਧੁੱਪ ਪੈਂਦੀ ਹੋਵੇ ਪੂਰੀ, ਤੇ ਜਾਂ ਤੁਹਾਡੇ ਪਸ਼ੂਆਂ ਦੀ ਰੂੜੀ ਹੁੰਦੀ ਆ ਜਿਹੜਾ ਤਿਆਰ ਕੀਤਾ ਉਹ ਰੂੜੀ 'ਚ ਨੱਪਿਆ ਸੀ। ਆਹ ਚੀਜ਼ ਨੂੰ ਤੁਸੀਂ 10 ਦਿਨ ਆਪਦੇ ਰੂੜੀ ਦੇ ਵਿੱਚ ਨੱਪਣਾ। ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਤੇਲ ਹੋਇਆ, ਜਿਹੜਾ ਮਿਸ਼ਰਣ ਹੋਇਆ, ਉਹ ਤੁਸੀਂ ਦੇਖੋਗੇ ਉਹ ਇੱਕ ਤੇਲ ਬਣ ਜੂਗਾ, ਬਦਾਮਾਂ ਦਾ ਸਾਰਿਆਂ ਦੇ ਚੀਜ਼ਾਂ ਦਾ ਤੇਲ ਬਣਿਆ ਹੋਊਗਾ। ਉਹ ਤੁਹਾਨੂੰ ਮੈਂ ਦਿਖਾਉਣਾ ਵੀ ਉਹ ਕਿਵੇਂ ਦਾ ਬਣਿਆ ਹੋਊਗਾ। ਆਪਾਂ ਫਿਲਹਾਲ ਇਹਨੂੰ ਨੱਪ ਕੇ ਆਉਣੇ ਰੂੜੀ ਦੇ ਵਿੱਚ। ਇਹਨੂੰ ਆਪਾਂ 2-4 ਫੁੱਟ 1.5 ਫੁੱਟ ਟੋਆ ਪੱਟ ਲੈਣਾ ਰੂੜੀ ਦੇ ਵਿੱਚ ਵੀ ਜਿੱਥੇ ਪੂਰੀ ਗਰਮੈਸ਼ ਹੋਵੇ। ਆਹ ਦੇਖੋ ਤੁਸੀਂ, ਤੇ ਇਹਨੂੰ ਚੰਗੀ ਤਰ੍ਹਾਂ ਮਤਲਬ ਤੁਸੀਂ ਕਵਰ ਕਰ ਲੈਣਾ ਰੂੜੀ ਦੇ ਵਿੱਚ। ਤੇ ਮੈਂ ਸੀਰੀ ਨੂੰ ਕਹਿ ਦੂੰਗਾ ਇਹਦੇ ਉੱਤੇ ਚੰਗੀ ਤਰ੍ਹਾਂ ਢੇਰੀ ਲਾ ਜੂਗਾ, ਕਿਉਂਕਿ ਕੁੱਤਿਆਂ ਦਾ ਕੋਈ ਪਤਾ ਨਹੀਂ, ਕੱਢ ਲੈਣ ਵਿੱਚੋਂ। ਤੇ ਇਹ ਚੀਜ਼ ਤੁਸੀਂ 10 ਦਿਨ ਐਵੇਂ ਨੱਪੀ ਰਹਿਣ ਦੇਣੀ ਆ, ਸਿੱਧੇ ਕਰਕੇ ਨੱਪਣਾ ਵੀ ਟੇਢਾ ਨਾ ਹੋ ਜੇ। ਤੇ 10 ਦਿਨਾਂ ਬਾਅਦ ਆਪਾਂ ਇੱਥੋਂ ਕੱਢ ਕੇ ਦੇਖਾਂਗੇ ਜਿਹੜਾ ਇਹ ਓਇਲ ਆ ਵੀ ਉਹ ਕਿਵੇਂ ਦਾ ਨਿਕਲਦਾ, ਕਿਵੇਂ ਦਾ ਬਣਦਾ। ਬਾਕੀ ਇਹ ਸਾਨੂੰ ਮਤਲਬ ਕਿ ਸਾਡੇ ਰਿਸ਼ਤੇਦਾਰਾਂ ਨੇ ਅਜਮਾਇਆ ਹੋਇਆ ਨੁਕਤਾ। ਦੋਸਤੋ, ਆਪਾਂ ਇਹ ਫਾਰਮੂਲਾ 10 ਦਿਨਾਂ ਵਾਸਤੇ ਨੱਪਿਆ ਸੀਗਾ, ਇੱਥੇ ਹੀ ਨੱਪਿਆ ਸੀਗਾ ਮਿੱਟੀ, ਠੀਕ ਆ। ਅਤੇ ਮੀਂਹ ਮੂੰਹ ਪੈਣ ਕਰਕੇ ਲੇਟ ਹੋ ਗਿਆ ਕੰਮ, ਅੱਜ ਇਹਨੂੰ 15-16 ਦਿਨ ਹੋ ਗਏ ਆ। ਅਤੇ ਆਪਾਂ ਕੱਢ ਕੇ ਦੇਖਦੇ ਹਾਂ ਵੀ ਵਿੱਚੋਂ ਜਿਹੜਾ ਆਪਾਂ ਗਿਰੀ ਦੇ ਵਿੱਚ ਸਾਰਾ ਕੁਛ ਪਾਇਆ ਸੀਗਾ, ਖੋਪੇ ਦੇ ਵਿੱਚ ਪਾਇਆ ਸੀ ਬਦਾਮ ਜਾਂ ਹੋਰ ਵੀ ਕੁਛ ਵੀ ਪਾਇਆ ਸੀ, ਤੁਹਾਨੂੰ ਪਤਾ ਹੀ ਵੀਡੀਓ ਤੁਸੀਂ ਦੇਖੀ ਆ। ਅਤੇ ਚੱਲ ਕੱਢ ਆਪਾਂ ਦੇਖਦੇ ਹਾਂ, ਅਤੇ ਮੈਂ ਜਾਣਾ ਵੀ ਹੈ ਜਲਦੀ। ਅਤੇ ਮੈਂ ਕਿਹਾ ਚਲੋ ਡੂੰਘਾ ਹੀ ਹੋ ਗਿਆ ਹੋਊਗਾ। ਮੇਨ ਇਹਦਾ ਨੱਪਣ ਦਾ ਇਹੀ ਹੁੰਦਾ ਵੀ ਇਹਦੇ ਵਿੱਚ ਜੀਨ ਪੈਦਾ ਹੋ ਜਾਣ ਰੂੜੀ ਦੇ ਵਿੱਚ, ਅਤੇ ਨਾਰੀਅਲ ਰੂੜੀ ਦੀ ਗਰਮੈਸ਼ ਨਾਲ ਜਿਹੜੇ ਨਾਰੀਅਲ ਦੇ ਵਿੱਚ ਜੀਨ ਆ ਉਹ ਪੈਦਾ ਹੋ ਜਾਣ। ਉਹ ਜੀਨ ਹੀ ਆਪਣੇ ਮਤਲਬ ਕਿ ਜਿਹੜੇ ਗੋਡਿਆਂ 'ਤੇ ਲਾਵਾਂਗੇ ਜਾਂ ਕਿਤੇ ਵੀ ਹੱਡੀ ਦੇ ਜੋੜ 'ਤੇ ਲਾਵਾਂਗੇ ਜਿਹੜੀ ਦਰਦ ਕਰਦੀ ਹੈ ਵੀ ਉਹਨੂੰ ਰਿਲੀਫ ਮਿਲੂਗੀ। ਅਤੇ ਤੁਸੀਂ ਇਹ ਨਹੀਂ ਗਾ ਵੀ ਇੱਕ ਹੀ ਕਰਨਾ, ਹਾਂ ਬਸ ਇਹ ਆਰਾਮ ਨਾਲ ਕੱਢਣਾ। ਇਹ ਨਹੀਂ ਗਾ ਵੀ ਤੁਸੀਂ ਇੱਕ ਨਾਰੀਅਲ, ਤੁਸੀਂ ਇੱਕ ਤੋਂ ਵੱਧ ਵੀ ਲੈ ਸਕਦੇ ਹੋ, 2-3 ਨਾਰੀਅਲ ਜਿੰਨੇ ਤੁਹਾਡੀ ਇੱਛਾ ਉਨੇ ਤੁਸੀਂ ਲੈ ਸਕਦੇ ਹੋ ਆਰਾਮ ਨਾਲ ਕੱਢੀ। ਹਾਂ ਆ ਗਿਆ ਆ ਗਿਆ ਆ ਗਿਆ, ਮੈਂ ਚੱਕਦਾ ਹਿੱਲ ਨਾ ਜਾਵੇ, ਬਹੁਤ ਗਰਮ ਹੋਇਆ ਪਿਆ, ਇੱਕ ਮਿੰਟ। ਓਏ ਹੋਏ ਹੋਏ, ਸੇਕ ਮਾਰਦਾ ਪਿਆ। ਜਾਂਦੇ ਆਪਾਂ, ਕਲਰ ਵੀ ਕਾਲਾ ਹੋ ਗਿਆ, ਕਾਲਾ ਬਣ ਗਿਆ। ਅਤੇ ਇਹ ਜਿਹੜਾ ਅਰਕ ਆ ਵਿੱਚੋਂ ਨਿਕਲੂਗਾ, ਇਹ ਤੁਹਾਨੂੰ ਦਿਖਾਉਣੇ ਜਾ ਕੇ ਦੇ ਵਿੱਚੋਂ। ਅੰਦਰ ਸਮੈਲ ਬਹੁਤ ਜ਼ਿਆਦਾ ਆਈ ਜਾਂਦੀ ਹੈ, 10 ਦਿਨ ਵੀ 12-13 ਦਿਨ ਹੋ ਗਏ ਸੀ। ਆਹ ਦੇਖੋ ਦੋਸਤੋ, ਸਹੀ ਗੱਲ ਆ, ਇਹਦਾ ਜਿਹੜਾ ਓਇਲ ਆ, ਆਹ ਦੇਖੋ ਤੁਸੀਂ ਮੇਰੇ ਹੱਥ 'ਤੇ ਓਇਲ ਲੱਗ ਗਿਆ, ਆਪਾਂ ਇਹਦੇ 'ਚ ਕੱਢਦੇ ਹਾਂ। ਆਹ ਦੇਖੋ ਆਹ ਕਿਵੇਂ ਦਾ ਓਇਲ ਬਣ ਗਿਆ, ਚਿਕਨਾਹਟ ਵਾਲਾ ਬਣ ਗਿਆ। ਆਹ ਦੇਖੋ ਦੋਸਤੋ, ਜਿਹੜਾ ਓਇਲ ਤੁਹਾਡਾ ਨਾਰੀਅਲ ਦੇ ਵਿੱਚੋਂ ਓਇਲ, ਆਹ ਦੇਖੋ ਸਾਰਾ ਤਿਆਰ ਹੋ ਗਿਆ। 15-20 ਦਿਨ ਰਿਹਾ ਸੀਗਾ, ਦੇਖੋ ਤੁਸੀਂ ਗਿਰੀਆਂ ਗੁਰੀਆਂ ਦਾ ਸਾਰਾ ਵਿੱਚ ਮਤਲਬ ਕਿ ਚੱਲ ਕੇ, ਜਿਵੇਂ ਆਪਾਂ ਪੁਰਾਣੇ ਲੋਕ ਬਜ਼ੁਰਗ ਇਹਦੇ ਵਿੱਚ ਸ਼ਰਾਬ ਸ਼ਰੂਬ ਵੀ ਰੂੜੀ ਦੇ ਵਿੱਚ ਪਾਉਂਦੇ ਸੀ, ਉਹ ਵਿੱਚ ਚੱਲ ਚੱਲ ਕੇ ਦੇਖੋ ਗੁੜ ਖੁਰ ਖਰ ਜਾਂਦਾ ਸੀ, ਸੇਮ ਹੀ ਉਸੇ ਤਰ੍ਹਾਂ। ਆਹ ਦੇਖੋ ਇੱਕ ਦਵਾਈ ਬਣ ਗਈ ਆ, ਇਹ ਦਵਾਈ ਤੁਸੀਂ ਸਵੇਰੇ ਸ਼ਾਮ ਮੇਰੀ ਜਿਹੜੀ ਨਾਨੀ ਜੀ ਆਪਦੇ ਗੋਡਿਆਂ 'ਤੇ ਲਾ ਰਹੇ ਆ, ਪਿਛਲੇ 2 ਮਹੀਨਿਆਂ ਤੋਂ ਲਾ ਰਹੇ ਆ, ਅਤੇ ਉਹਨਾਂ ਦੇ ਜਿਹੜਾ ਗੋਡੇ ਪਵਾਉਣ ਦੀ ਸਕੀਮ ਸੀ ਉਹ ਉਹਨਾਂ ਨੇ ਬਦਲਤੀ, ਅਤੇ ਆਹ ਤੁਸੀਂ ਬਿਲਕੁਲ ਸੌਖਾ ਤਰੀਕਾ ਤੁਸੀਂ ਆਪਦੇ ਘਰੇ ਅਜਮਾ ਸਕਦੇ ਹੋ। ਅਤੇ ਜਿਹੜੇ ਖਾਸ ਕਰਕੇ ਜ਼ਿਮੀਂਦਾਰ ਪਿੰਡਾਂ ਵਾਲੇ, ਉਹਨਾਂ ਘਰੇ ਰੂੜੀ ਵੀ ਹੁੰਦੀ ਆ ਜਿਹਦੇ ਵਿੱਚ ਨੱਪਣਾ, ਅਤੇ ਸ਼ਹਿਰ ਵਾਲੇ ਤੁਸੀਂ ਮਿੱਟੀ ਮੁੱਟੀ ਦੇ ਵਿੱਚ ਵੀ ਨੱਪ ਸਕਦੇ ਹੋ। ਅਤੇ ਆਹ ਓਇਲ ਦੇਖੋ ਤਿਆਰ ਹੋ ਗਿਆ, ਅਤੇ
ਅਸੀਂ ਇਹ ਯੂਜ ਕਰਾਂਗੇ। ਮੇਰੀ ਮੰਮੀ ਦੀ ਮਾੜੇ ਮੋਟੇ ਗੋਡੇ ਦੁਖਦੇ ਆ ਅਤੇ ਇਹ ਘਰੇ ਅਸੀਂ ਅਜਮਾਵਾਂਗੇ ਅਤੇ ਇਸ ਤੋਂ ਬਾਅਦ ਇਹਦਾ ਰਿਜ਼ਲਟ ਜਿਹੜਾ ਆਇਆ ਸਾਡੇ ਘਰੇ ਉਹਦੇ ਬਾਰੇ ਵੀ ਤੁਹਾਨੂੰ ਵੀਡੀਓ 'ਚ ਜ਼ਰੂਰ ਦੱਸਾਂਗੇ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਬਹੁਤ ਦਿਨ ਵੇਟ ਕੀਤੀ ਸੀਗੀ ਅਤੇ ਅੱਜ ਫਾਈਨਲੀ ਆਪਾਂ ਤੁਹਾਨੂੰ ਦਿਖਾਤਾ।